लो भाई, वेलकम बैक। किदां जी, सारे ठीक ठाक हो? ते मिट्टी बाजा मारदी फिल्म आपां वेखण डए आं। पहला पार्ट वेख्या सी ते बाजवा साहब होणा ने नहीं वेखी, ते मैं भी बाबा देर दी वेखी है। ते इहनूं स्टोरी कोई याद है? मैनूं इहने माड़ा जिहा दस्सिया ते हुण पता लग्गा। हाँ, आह स्टोरी सी फिल्म दी, मैनूं चेता भुल गया। चलो अगे कंटिन्यू करते हैं। पर वो भी तो कॉन्ट्रैक्ट सी। एक साल बाद असी डिवोर्स ले लेना सी, पर यह गल जदों मेरी वाइफ के भरा पता चली, उन्हें बखेड़ा खड़ा करता। मैनू कहिंदा विआह तो तू करा लिया है, पर जे वापस आया तो जानो मार दूँ। मैं अपनी वाइफ नू मिलन की कोशिश की, उन्हें खत भी लिखे, पर लगता तेरे मामे ने वो पहुंचन नहीं दिते। पैथे वाला विआह उदा तो नकली सी, पर हौली हौली असी एक दूजे नूं पसंद करन लग पए, कट्ठे रहन लग पए। पर तेरे जन्म तो बाद तेरी मां रब नूं प्यारी हो गई। यह गल मैं तेनू अज तक नहीं दसी, पर हुण तू वड्डा हो गया, समझदार है। पंजाब च तेरी दूजी मां है, भैन है, जमीन जायदाद है, कला नहीं है तू। यह अपना पिंड का घर है, त्या तेरी मां की फोटो है जदों साडा विआह होया सी। त्या हुण दी फोटो है, तेरी भैन राणी। है तेरा मामा है बेटा, मैं इन्हां नूं बड़े दुख दिते, बहुत पछतावा है मैनू, बहुत भारी बोझ है मेरे मन ते बेटा, बहुत भारी। Are you okay? Yeah, I'm all right. I'm all right. ਤੁਸੀਂ ਠੀਕ ਹੋ ਨਾ ਡੈਡ? ਆਮ ਆਲ ਇੰਜੋਏ ਇਟ। ਥੈਂਕ ਯੂ। ਆ ਮੇਰੇ ਕੋਲ ਬੈਠ, ਕੁਰਸੀ ਖਿੱਚ ਲੈ, ਆ ਜਾ ਮੇਰੇ ਕੋਲ। दसो डैड। ओ यार, मैं सोचता सी कि तेरी मां ने भैन ने इन्ने साल मेरे बगैर कितना कट्टे होने, तो उन्हां दा की कसूर है? मैनू ही पूछ चढ़िया सी अमेरिका जाना है, हमेशा लई वखरा हो गया मैं अपने परिवार तो।
तुसी हुण सौ जाओ, बाकी गल्लां कल करांगे। ओ पुत्रा, ये गल्लां नहीं हैगियां, हड़ बीती। अच्छा, आज जो कुछ मैं तेरे तो मांगा देवेंगा। एक कहने वाली गल है डैड, तुसी गल दसो, मेरे ज्योंदे जी जो मेरे वस विच है मैं पूरा करांगा। ओ जिउंदा रह पुत्रा, जिउंदा रह। हुण पता नहीं किन्ने कु साह रब ने होर रखे है। देख वरियाम, मैं चाहना कि मेरे मन तो बाद मेरी अस्थियां तेरी माँ आप कीरतपुर साहब तार के आवे, नहीं तो मैं समझांगा कि उन्हें मैंने माफ नहीं किया। प्लीज डैड, ऐसी गल्ला ना करो, जो गल करनी है सवेरे कर लेना। उस सवेर किन्ने देखी यार। देख पुत्रा, हुण तू गल टालना, बस ऐ समझ लै तेरे प्यो ते एक कर्जा है जेड़ा तू उतारना। हुण मैं नहीं जानता तू किवें करेंगा, पर जे तू चाहना है कि मेरी रूह भटकती ना रहे, यार मेरा इन्ना को काम कर दे, प्लीज इन्ना को काम कर दे। रब करे तुसी 100 साल जियो, थोड़ी विश थोड़ा बेटा पूरी करेगा। ओ यार, मेरे मन तो बोझ उतर गए, पता नहीं कदों दे लई फिरदा सी मैं अपने नाल। थैंक यू सर। चल तू सो जा पुत्र, गुड नाइट। थैंक यू। Dad. Oh my God. Can I have your signature, please? ਲਿਖਿਆ ਪੰਜਾਬੀ ਚ, ਉਹਨਾਂ ਨੂੰ ਅਮਰੀਕਾ ਹੀ ਪੜ੍ਹਿਆ, ਉਹਨੂੰ ਕੀ ਪਤਾ ਪੰਜਾਬੀ ਦਾ।
ਇਹ ਵੀ ਵਿਚਾਰਾ ਮੇਰੇ ਕੋ ਮੇਲੇ ਚ ਗੁਆਚਿਆ ਫਿਰਦਾ। ਲੱਗਦਾ ਜੀ ਗਾੜੀਓ ਲੈਣ ਆਉਣਾ ਸੀ ਕਿਸੇ ਨੇ ਤੇ ਲੈਣ ਆਇਆ ਨਹੀਂ। ਯਾਰ ਆਉਣਾ ਸੀ ਪਰ ਆਈ ਡੋਨਟ ਨੋ ਕੀ ਹੋਇਆ, ਆਇਆ ਨਹੀਂ ਕੋਈ। ਤੁਸੀਂ ਕਿਹਨੂੰ ਲੈਣ ਆਏ ਹੋ? ਉਹ ਕੀ ਦੱਸੀਏ ਜੀ, ਫਲੈਟ ਤੇ ਆ ਗਈ ਤੇ ਬੰਦਾ ਸਾਡਾ ਖਰੇ ਉਤਰਿਆ ਨਹੀਂ ਲੱਗਦਾ, ਜਾਂ ਕਿਤੇ ਅੰਦਰ ਹੀ ਕਸਟਮ ਵਾਲੇ ਅਟੈਚੀ ਖਲਾਏ ਹੋਣੇ ਨੇ। ਮੈਂ ਤਾਂ 2 ਘੰਟਿਆਂ ਦਾ ਫਟਾ ਚੁੱਕੀ ਫਿਰਦਾ ਉਹਦੇ ਨਾਂ ਦਾ ਜੀ, ਡਾਕਟਰ ਵਰਿਆਮ ਸਿੰਘ। ਦੈਟਸ ਮੀ, ਮੈਂ ਡਾਕਟਰ ਵਰਿਆਮ। ਲੈ ਦੱਸ, ਤੂੰ ਹੀ ਚੰਗੀ ਕੀਤੀ ਮੇਰੇ ਨਾਲ ਡਾਕਟਰ ਸਾਹਿਬ, ਮੈਂ 2 ਘੰਟਿਆਂ ਦਾ ਫਟਾ ਚੁੱਕੀ ਫਿਰਨਾ, ਤੁਸੀਂ ਫਟੇ ਵਾਲਾ ਵੇਖਣ ਹੀ ਨਹੀਂ ਡਏ। ਐਕਚੁਅਲੀ ਮੈਨੂੰ ਪੰਜਾਬੀ ਨਹੀਂ ਆਉਂਦੀ। ਕੀ ਗੱਲਾਂ ਕਰਨ ਡਏ ਹੋ ਤੇ ਆ ਤੁਸੀਂ ਪਛਤੋ ਬੋਲਣ ਡਏ ਹੋ, ਹੈ ਚੰਗੀ ਭਲੀ ਪੰਜਾਬੀ 'ਚ ਗੱਲ ਕਰਨ ਡਏ। ਯੂ ਨੋ ਮੈਂ ਬੋਲ ਤਾਂ ਲੈਣਾ ਪਰ ਪੜ੍ਹਨੀ ਨਹੀਂ ਆਉਂਦੀ। ਫਿਰ ਤੇ ਭਾਉ ਜੀ ਬੜੇ ਖੱਜਲ ਹੋਣਾ ਤੁਸੀਂ ਪੰਜਾਬ 'ਚੋਂ, ਤੁਹਾਡੇ ਕੋਲ ਤੇ ਬੱਸਾਂ ਦੇ ਬੋਰਡ ਨਹੀਂ ਪੜੇ ਜਾਣੇ ਵੀ ਜਾਣਾ ਕਿੱਧਰ ਨੂੰ ਆ। ਲੈ ਦੱਸ, ਚੜਾਈ ਤੇ ਮੈਂ ਹੋਇਆ ਤੇ ਜਦ ਗੱਡੀ ਤੁਹਾਡੇ ਕੋਲ, ਡਰਾਈਵਰ ਤੁਹਾਡੇ ਕੋਲ ਤੇ ਤੁਸੀਂ ਬੱਸਾਂ ਸਿਰ 'ਚ ਮਾਰਨੀਆਂ। ਓਏ ਰੇੜੂ ਜਾ ਮੈਨੂੰ ਫੜਾਓ ਤੇ ਆਪਾਂ ਚੱਲੀਏ ਡਾਕਟਰ ਸਾਹਿਬ, ਇਹ ਚੰਗਾ ਹੋਇਆ ਵੈਸੇ ਤੁਹਾਨੂੰ ਮੈਂ ਆਪ ਆ ਕੇ ਪੁੱਛ ਲਿਆ, ਵਰਨਾ ਲੌਟੇ ਵੇਲੇ ਤੱਕ ਇੱਥੇ ਖੱਜਲ ਹੁੰਦੇ ਰਹਿਣਾ ਸੀ ਆਪਾਂ। ਅਰੇ ਆਪ ਆ ਕੇ ਪੁੱਛ ਲਿਆ ਨੇ ਲੌਟੇ ਵੇਲੇ ਤੱਕ, ਆਪ ਉਹਨੇ ਕਿੱਥੇ ਪੁੱਛਿਆ? ਹੈ ਆਹੋ ਓਏ ਉਹਨੇ ਆ ਕੇ ਪੁੱਛਿਆ, ਫਿਰ ਮਾਰ ਗਏ ਨੇ ਕਿ ਵੀ ਲੱਗਦਾ ਮੇਰੇ ਵਾਂਗ ਕੋਈ ਮੇਲੇ 'ਚ ਗੁਆ ਜਾ। ਅੱਛਾ ਲੌਡਾ ਵੇਲਾ ਕਿਹੜਾ ਹੁੰਦਾ? ਲੌਡਾ ਵੇਲਾ ਸ਼ਾਮ ਤੱਕ ਅਸਰ ਦਾ ਵੇਲਾ। ਹਾਂ ਅਸਰ ਟਾਈਮ ਦਾ ਲੌਡੇ ਆਉਂਦੇ ਨੇ, ਲੌਡੇ ਸਾਡੇ ਵੱਡੇ ਆਈ ਜਾਂਦੇ ਨੇ। ਅੱਬੂ ਮੇਰੇ ਬੜਾ ਲਫ਼ਜ਼ ਇਸਤੇਮਾਲ ਕਰਦਾ, ਲੌਡੇ ਪੇਸ਼ੀ, ਲੌਡੇ ਵੇਲੇ ਪੇਸ਼ੀ ਡੀਗਰ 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 ਜਦੋਂ ਧੁੱਪ ਢਲਦੀ ਹੋਵੇ ਨਾ ਸ਼ਾਮ ਨੂੰ ਉਹ ਡੀਗਰ ਨੂੰ ਕਈ ਵਾਰ ਜਿਹੜੇ ਪੰਜਾਬੀ 'ਚ ਯੂਜ਼ ਕਰਦੇ ਆ। ਅਸੀਂ ਅੱਬੂ ਕੋਲ ਇਹੀ ਲਫ਼ਜ਼ ਸੁਣਿਆ ਡੀਗਰ ਵੇਲੇ ਪੇਸ਼ੀ, ਪੇਸ਼ੀ ਵੇਲਾ ਹੁੰਦਾ ਕਿ ਜਦੋਂ ਪੇਸ਼ੀ ਨਹੀਂ ਹੁੰਦੀ, ਮਤਲਬ ਉਹਨੂੰ ਪੇਸ਼ੀ ਵੇਲਾ ਹੀ ਆਉਂਦਾ ਕਿ ਪੇਸ਼ੀ ਦਾ ਟਾਈਮ ਹੈ। ਸੀ ਮੰਜੀਆਂ ਤਰੀਕੇ ਇਧਰੋਂ ਇਧਰ ਕਰ ਲੈਣੀਆਂ ਨੂੰ ਤੇ ਕਹਿੰਦੇ ਪੇਸ਼ੀ ਵੇਲਾ ਹੋ ਗਿਆ, ਪੇਸ਼ੀ ਵੇਲਾ ਆ ਗਿਆ, ਹੁਣ ਇਧਰੋਂ ਧੁੱਪ ਇਧਰ ਟੁੱਟ ਕੇ ਇਧਰ ਛਾ, ਮਤਲਬ ਪੰਜਾਬੀ ਜਿਹਦੀ ਆਪਾਂ ਗੱਲ ਕਰਦੇ ਸਾਂ ਕਿ ਪੰਜਾਬੀ ਜਿਹੜੀ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ ਸਕੂਲਾਂ 'ਚ ਤੇ ਗੌਰਮੈਂਟ ਦੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਐਲਾਨ ਤੇ ਕਰਤਾ ਹੁਣ ਗੌਰਮੈਂਟ ਨੇ। ਅੱਛਾ ਜਿਵੇਂ ਦੀ ਨਵੀਂ ਗੌਰਮੈਂਟ ਬਣੀ ਹੈ ਨਾ, ਵਜ਼ੀਰ ਆਲਾ ਦੇ ਬਾਰੇ 'ਚ ਖਬਰਾਂ ਤੇ ਗਰਦਿਸ਼ ਕਰ ਰਹੀਆਂ ਸਨ ਬਈ ਗਲਤ ਬਣਾਇਆ ਇਹਨਾਂ ਨੂੰ, ਬਣਨਾ ਨਹੀਂ ਸੀ ਚਾਹੀਦਾ, ਲੇਕਿਨ ਉਹਨਾਂ ਨੇ ਆ ਕੇ ਬੜੇ ਬੜੇ ਅੱਛੇ ਸਟੈਪ ਲਏ ਨੇ, ਹੁਣ ਦੇ 20-25 ਸਟੈਪ ਲੈ ਲਏ ਨੇ, ਅਗਰ ਤੇ ਉਹਨਾਂ ਨੂੰ ਇੰਪਲੀਮੈਂਟ ਕਰ ਜਾਣ ਤੇ ਅਗਲੀ ਹਕੂਮਤ ਫਿਰ ਉਹਨਾਂ ਦੀ ਹੈ। ਅਸਲ 'ਚ ਇਹ ਹੈ ਨਾ ਕਿ ਹੁਣ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕਰਨੀ ਹੈ। ਵੇਖੋ ਜੀ ਇਸ ਟਾਈਮ ਜਿਹੜਾ ਪਬਲਿਕ ਡਿਮਾਂਡ ਹੈ ਉਹ ਕੁਝ ਹੋਰ ਹੈ, ਵੇਖੋ ਵੋਟ ਬੈਂਕ ਕਿਸੇ ਹੋਰ ਦਾ ਸੀ ਲੇਕਿਨ ਆਇਆ ਕੋਈ ਹੋਰ ਹੈ, ਤੇ ਹੁਣ ਇੱਕ ਬੰਦਾ ਉਹ ਆ ਕੇ ਵੀ ਜੇ ਡਿਲੀਵਰ ਨਾ ਕਰਨ ਤੇ ਫਿਰ ਉਹਨੂੰ ਪਤਾ ਕਿ ਅੱਗੇ ਤੇ ਫਿਰ ਕੰਮ ਇਸ ਤੋਂ ਖਰਾਬ ਹੀ ਹੋਣਾ। ਹੁਣ ਉਹਨਾਂ ਨੇ ਪੂਰਾ ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਹੋ ਸਕਦਾ ਆਵਾਮ ਨੂੰ ਖੁਸ਼ ਕੀਤਾ, ਡਿਲੀਵਰ ਕੀਤਾ, ਡਿਲੀਵਰ ਕਰੀਏ ਅਸੀਂ। ਹਾਂ ਬਾਕੀ ਚਲੋ ਆਪਾਂ ਨੈਕਸਟ, ਹੁਣ ਆ ਗਏ ਨੇ ਪੰਜਾਬ ਤੇ ਹੁਣ ਸ਼ੂਗਰ ਲੱਗੇਗਾ ਹੁਣ। ਅੱਛਾ ਹੁਣ ਅੱਗੋਂ ਕਿਉਂਕਿ ਪਹਿਲੇ 2 ਪਾਰਟ ਤੇ ਜਿਹੜੇ ਸੈਡ ਜੇ ਸਨ ਉਹਦੇ ਵਿੱਚ ਇਹ ਸੀ ਕਿ ਉਹਨਾਂ ਨੇ ਸਟੋਰੀ ਸੁਣਾਈ, ਗੁਰਪ੍ਰੀਤ ਘੁੱਗੀ ਆ ਗਏ ਨੇ ਨਾ। ਹਾਂ ਹੁਣ ਸ਼ੂਗਰ ਲੱਗੇਗਾ, ਉੱਤੋਂ ਡਰਾਈਵਰ ਨੇ ਉਹਦੇ, ਆਹੋ ਨਾਲ ਹੀ ਰਹਿਣਾ। ਹਾਂ ਨਾਲ ਨਾਲ ਹੀ ਰਹਿਣਾ। ਚਲੋ ਆਪਾਂ ਵੇਖੀਏ ਫਿਰ ਅਗਲਾ ਪਾਰਟ ਇੱਥੇ।